बिस्मिल्लाहिर्रहमानिर्रहीम अस्सलाम वालेकुम ते सारिਆਂ ਨੂੰ असद याकूब ਦੀ ਤਰਫੋਂ ਬਹੁਤ ਸਤਿ ਸ਼੍ਰੀ ਅਕਾਲ। ਪੰਜਾਬੀ ਦੀ ਵੀਡੀਓ 'ਚ ਢੋਲ ਵਜਾਉਂਦਿਆਂ ਹੋਇਆਂ ਆਪਾਂ ਪੰਜਾਬੀ ਦਾ ਮਿਊਜ਼ਿਕ ਲਾ ਕੇ ਇੱਕ ਵਾਰੀ ਫੇਰ ਤੁਹਾਡੀ ਖਿਦਮਤ 'ਚ ਹਾਜ਼ਰ ਹਾਂ। ਗੁੱਸਾ ਤੇ ਬੜਾ ਹੈ ਮੈਨੂੰ ਤੁਹਾਡੇ ਤੇ, ਲੇਕਿਨ ਫਿਰ ਮੈਨੂੰ ਨਾ ਤਰਸ ਵੀ ਆਉਂਦਾ, ਦਇਆ ਵੀ ਆਉਂਦੀ ਹੈ ਤੁਹਾਡੇ ਸਾਰਿਆਂ ਤੇ। ਤੁਹਾਨੂੰ ਪਤਾ ਹੈ ਦਿਆਲੂ ਤੇ ਮੈਂ ਹੈ ਹੀ ਹਾਂ। ਐਗਜ਼ੈਕਟਲੀ ਤਰਸ ਇਸ ਕਰਕੇ ਆਉਂਦਾ ਹੈ ਕਿ ਬਸ ਕੱਤ ਨਾ मतलब ਤੁਹਾਡਾ ਕੈਲੀਬਰ ਨਹੀਂ ਹੁੰਦਾ, ਲੇਕਿਨ ਉਸ ਕੈਲੀਬਰ ਤੋਂ ਵੱਧ ਕੇ ਤੁਹਾਨੂੰ ਕੰਮ ਕਰਨਾ ਪੈਂਦਾ ਹੈ। ਤੇ ਦੇਖੋ ਇਸੇ ਤਰ੍ਹਾਂ ਆਪਾਂ ਆਪਣੇ ਆਪ ਨੂੰ ਸਟ੍ਰੈਚ ਕਰੀਦਾ। ਕਹਿੰਦੇ ਨੇ ਨਾ, ਇਫ ਯੂ ਵਾਂਟ ਟੂ ਸਕਸੀਡ ਸਟ੍ਰੈਚ ਯੋਰਸੈਲਫ। ਇਹ ਸਟ੍ਰੈਚਿੰਗ ਜਿਹੜੀ ਹੈ ਨਾ, ਇਹ ਇੱਦਾਂ ਹੀ ਆਉਂਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਆਪਣੀ ਐਬਿਲਿਟੀ ਤੋਂ ਇੱਕ ਸਟੈਪ ਅੱਗੇ ਜਾ ਕੇ ਸਟ੍ਰੈਚ ਕਰਦੇ ਹੋ। ਤੇ ਉਹ ਫਿਰ ਕੀ ਹੁੰਦਾ ਕਿ ਜਿਸ ਲੈਵਲ ਤੇ ਤੁਸੀਂ ਅੱਗੇ ਜਾਂਦੇ ਹੋ ਉੱਥੋਂ ਤੱਕ ਤੁਹਾਡੀ ਐਬਿਲਿਟੀ ਵੱਧ ਜਾਂਦੀ ਹੈ। ਫਿਰ ਇੱਕ ਲੈਵਲ ਹੋਰ ਉੱਤੇ ਜਾਂਦੇ ਹੋ ਤੇ ਫਿਰ ਆਹਿਸਤਾ ਆਹਿਸਤਾ ਤੁਸੀਂ ਆਪਣੇ ਆਪ ਨੂੰ ਸਟ੍ਰੈਚ ਕਰਦੇ ਹੋ। ਕਰਦਿਆਂ ਤੁਸੀਂ ਸਕਸੈਸਫੁਲ ਹੋ ਜਾਂਦੇ ਹੋ। ਜੇ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਮੈਂ ਉਹ ਸੀ ਜਿਹੜਾ ਅੰਗਰੇਜ਼ੀ ਤੋਂ ਭੱਜਦਾ ਸੀ। ਹੁੰਦਾ ਨਹੀਂ ਬੰਦਾ ਸਾਰੀ ਉਮਰ ਜਨਾਨੀਆਂ ਤੋਂ ਭੱਜਦਾ ਤੇ ਐਂਡ ਤੇ ਫਿਰ ਜਦੋਂ ਉਹਦਾ ਵਿਆਹ ਹੋ ਜਾਂਦਾ ਤੇ ਫਿਰ ਕਪੱਤੀ ਜਨਾਨੀ ਟੱਕਰ ਜਾਂਦੀ ਹੈ। ਫਿਰ ਸਾਰੀ ਜ਼ਿੰਦਗੀ ਜਿਹੜਾ ਨਾ ਛਿੱਤਰੋ ਛਿੱਤਰੀ ਹੋਈ ਜਾਂਦੇ ਨੇ ਤੇ ਚੱਲਦਾ ਰਹਿੰਦਾ ਸਾਰਾ ਸਿਲਸਿਲਾ। ਓਕੇ ਮੈਂ ਅੰਗਰੇਜ਼ੀ ਤੋਂ ਭੱਜਦਾ ਸੀ ਤੇ ਅੰਗਰੇਜ਼ੀ ਮੇਰੇ ਪਿੱਛੇ ਪਈ ਸੀ ਤੇ ਅੰਗਰੇਜ਼ੀ ਨੇ ਆ ਕੇ ਮੈਨੂੰ ਜੱਫਾ ਪਾ ਲਿਆ। ਤੇ ਉਸ ਤੋਂ ਬਾਅਦ ਹੁਣ ਆਪਾਂ ਅੰਗਰੇਜ਼ੀ ਦੀ ਵੀਡੀਓਜ਼ ਬਣਾਉਂਦੇ ਹਾਂ ਆਈਲੈਟਸ ਨੂੰ ਲੈ ਕੇ। ਅੱਛਾ ਹੁਣ ਸੁਣੋ, ਗੱਲ ਮੇਰੀ ਸੁਣੋ ਧਿਆਨ ਨਾਲ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ 2-4 ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਾਂਗਾ, ਇਹਨਾਂ 'ਚੋਂ ਇੱਕ ਗੱਲ ਵੀ ਜੇ ਤੁਹਾਡੇ ਪੱਲੇ ਪੈ ਗਈ, ਜੇ ਤੁਹਾਡੀ ਬੁੱਧੀ 'ਚ ਇੱਕ ਗੱਲ ਵੀ ਪੈ ਗਈ ਤੇ ਇਹ ਗੱਲ ਤੁਹਾਨੂੰ ਸਿੱਧਾ ਕੈਨੇਡਾ ਲੈ ਜਾਊਗੀ। ਤੇ ਜੇ ਇਹ ਪੂਰੀ ਵੀਡੀਓ ਵੇਖ ਕੇ ਕੋਈ ਵੀ ਗੱਲ ਤੁਹਾਡੇ ਪੱਲੇ ਨਾ ਪਈ ਤੇ ਫਿਰ ਜੋ ਕਰ ਰਹੇ ਉਹੀ ਕਰਿਓ। ਜੇ ਮੱਝਾਂ ਡੰਗਰਾਂ ਨੂੰ ਚਾਰਾ ਪਾਇਓ, ਜੇ ਹਾਂ ਹੋਰ ਜੋ ਕਰ ਰਹੇ ਉਹੀ ਕੰਮ ਕਰਿਓ। ਜੇ ਜਿੰਦਾ ਜਿਹੜਾ ਕੰਮ ਹੈ ਉਹੀ ਲੱਗਾ ਰਹੇ, ਫਿਰ ਆਰਾਮ ਨਾਲ ਫਿਰ ਤੁਸੀਂ ਬਾਹਰ ਕੀ ਜਾਣਾ, ਫਿਰ ਤੁਸੀਂ ਬਾਹਰ ਦੀਆਂ ਫਿਲਮਾਂ ਵੇਖਿਆ ਕਰਿਓ। ਹੁੰਦੇ ਨਹੀਂ ਬਾਜ਼ ਬੰਦੇ ਪੜ੍ਹੇ ਲਿਖੇ ਨਹੀਂ ਹੁੰਦੇ, ਲੇਕਿਨ ਬਾਹਰ ਦੀਆਂ ਫਿਲਮਾਂ ਵੇਖਦੇ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਫਿਲਮਾਂ ਦਾ ਨਾਂ ਵੀ ਨਹੀਂ ਆਉਂਦਾ। ਪੁੱਛੋ ਭਰਾਵਾ ਕਿਹੜੀ ਫਿਲਮ ਵੇਖੀ? ਜਹਾਜ਼ ਵਾਲੀ। ਕੀ ਹੋਇਆ ਸੀ ਫਿਲਮ 'ਚ ਜਿਹਦੇ 'ਚ ਜਹਾਜ਼ ਡੁੱਬ ਜਾਂਦਾ? ਅੱਛਾ ਟਾਈਟੈਨਿਕ ਵੇਖ ਕੇ ਆਇਆ। ਉਹੀ ਢਾਈ ਟੈਨਕ ਇੰਝ ਹੀ ਹੁੰਦਾ। ਠੀਕ ਹੈ, ਉਹਨਾਂ ਨੂੰ ਨਾਂ ਨੂੰ ਨਹੀਂ ਪਤਾ ਹੁੰਦਾ। ਕਿਹੜੀ ਫਿਲਮ ਵੇਖੀ? ਉਹ ਜਿਹਦੇ 'ਚ ਕੁੜੀ ਸੜ ਜਾਂਦੀ। ਮਤਲਬ ਆਪਣੇ ਹਿਸਾਬ ਨਾਲ ਉਹਨਾਂ ਨੇ ਨਾ ਤਰੀਕਾ ਰੱਖਿਆ ਹੁੰਦਾ। ਐਨੀਵੇਜ਼ ਕਮਿੰਗ ਬੈਕ ਟੂ ਦਾ ਪੁਆਇੰਟ, ਸਟਾਰਟ ਕਰਨੇ ਆ ਲਿਸਨਿੰਗ ਨੂੰ ਲੈ ਕੇ। ਜੇ ਅੱਜ ਤੁਹਾਡੀ ਲਿਸਨਿੰਗ ਚੰਗੀ ਨਹੀਂ ਹੈ, ਇਹਦਾ ਇਹ ਮਤਲਬ ਨਹੀਂ ਹੈ ਕਿ ਕੱਲ੍ਹ ਨੂੰ ਵੀ ਚੰਗੀ ਨਹੀਂ ਹੋਏਗੀ। ਅੱਜ ਜੇ ਤੁਸੀਂ ਆਪਣੀ ਲਿਸਨਿੰਗ 'ਤੇ ਕੰਮ ਕਰਨਾ ਸ਼ੁਰੂ ਕਰਦੇ ਹੋ, ਹੁਣ ਵੇਖੋ ਤੁਸੀਂ ਪੰਜਾਬੀ ਸੁਣਦੇ ਹੋ, ਸਮਝਦੇ ਹੋ, ਤੁਹਾਨੂੰ ਸਾਰੀ ਸਮਝ ਆਉਂਦੀ ਹੈ। ਕਿਉਂ ਸਮਝ ਆਉਂਦੀ ਹੈ? ਬਚਪਨ ਤੋਂ ਜਦੋਂ ਦੇ ਜੰਮੇ ਹੋ ਜਮਾਂਦਰੂ ਤੁਸੀਂ ਪੰਜਾਬੀ ਸੁਣਦੇ ਆਏ ਹੋ, ਤੁਹਾਡੇ ਇਰਦ ਗਿਰਦ ਪੰਜਾਬੀ ਬੋਲੀ ਜਾ ਰਹੀ ਹੈ ਤੇ ਤੁਹਾਡੀ ਪੰਜਾਬੀ ਚੰਗੀ ਹੋਗੀ। ਇਸੇ ਤਰ੍ਹਾਂ ਜੇ ਅੱਜ ਨੂੰ ਤੁਸੀਂ ਅੰਗਰੇਜ਼ੀ ਨੂੰ ਸੁਣਨਾ ਸ਼ੁਰੂ ਕਰ ਦਿਓਗੇ, ਫॉर ਦਾ ਟਾਈਮ ਬੀਇੰਗ ਰਿਐਲਿਟੀ ਤੋਂ ਇਲਾਵਾ, ਰੀਅਲ ਲਾਈਫ ਤੋਂ ਇਲਾਵਾ ਮੀਡੀਆ 'ਤੇ ਤੁਸੀਂ ਅੰਗਰੇਜ਼ੀ ਯੂਜ਼ ਕਰੋ। ਮਤਲਬ ਮੀਡੀਆ 'ਤੇ ਕੋਈ ਗਾਣਾ ਸੁਣਨਾ ਹੈ ਤਾਂ ਵੀ ਅੰਗਰੇਜ਼ੀ ਦਾ, ਕੋਈ ਪ੍ਰੋਗਰਾਮ ਵੇਖਣਾ ਹੈ ਤਾਂ ਵੀ ਅੰਗਰੇਜ਼ੀ ਦਾ, ਕੋਈ ਫਿਲਮ ਵੇਖਣੀ ਹੈ ਤਾਂ ਵੀ ਅੰਗਰੇਜ਼ੀ ਦੀ। ਠੀਕ ਹੈ, ਕੋਈ ਨਿਊਜ਼ ਚੈਨਲ ਸੁਣਨਾ ਹੈ ਤਾਂ ਵੀ ਅੰਗਰੇਜ਼ੀ ਦਾ। ਤੇ ਜੇ ਤੁਸੀਂ ਮੀਡੀਆ ਦੀ ਇੰਗਲਿਸ਼ ਯਾਨੀ ਜਿਹੜੀ ਆਪਦੇ ਮੋਬਾਈਲ 'ਚ ਸੁਣਦੇ ਹੋ ਜਾਂ ਆਪਦੇ ਟੀਵੀ 'ਤੇ ਸੁਣਦੇ ਹੋ, ਜੇ ਤੁਸੀਂ ਉਹਨੂੰ ਇੰਗਲਿਸ਼ 'ਚ ਚੇਂਜ ਕਰ ਦਿਓ ਤੇ ਇੰਨੀ ਕਿ ਲਿਸਨਿੰਗ ਤੁਹਾਡੀ ਹੋ ਜਾਊਗੀ ਕਿ ਤੁਹਾਨੂੰ ਇੰਗਲਿਸ਼ ਜਿਹੜੀ ਹੈ ਸਮਝ ਆਉਣ ਲੱਗ ਜਾਏਗੀ। ਨਾਲ ਮੇਰੀ ਲਿਸਨਿੰਗ 'ਤੇ ਵੀਡੀਓਜ਼ 'ਚ ਫੋਕਸ ਕਰੋ ਤੇ ਉਹਦੇ ਨਾਲ ਜਨਾਬ ਪ੍ਰੈਕਟਿਸ ਟੈਸਟ ਕਰੋ ਤੁਸੀਂ। ਤੇ ਪ੍ਰੈਕਟਿਸ ਮੇਕਸ ਪਰਫੈਕਟ। ਇੱਕ ਵਕਤ ਆਏਗਾ ਤੁਹਾਨੂੰ ਆਇਲਟਸ ਲਿਸਨਿੰਗ ਚੰਗੀ ਆਏਗੀ। ਤੇ ਅੱਜ ਨੂੰ ਲੈ ਕੇ ਕਈ ਸਟੂਡੈਂਟਸ ਮੈਨੂੰ ਮੈਸੇਜ ਕਰਦੇ ਨੇ, ਤੁਹਾਨੂੰ ਲੱਗੇਗਾ ਝੂਠ ਬੋਲ ਰਹੇ ਆ, ਉਹਨਾਂ ਦਾ ਆਇਲਟਸ 'ਚੋਂ ਲਿਸਨਿੰਗ 'ਚੋਂ 9 ਆਊਟ ਆਫ 9 ਬੈਂਡ ਆਉਂਦਾ ਹੈ। 9 ਆਊਟ ਆਫ 9। ਠੀਕ ਹੈ, ਤੇ ਜੇ ਉਹ ਕਰ ਸਕਦੇ ਨੇ ਤੇ ਤੁਸੀਂ ਇਹ ਨਹੀਂ ਹੋ ਕਿ ਤੁਸੀਂ ਨਿੱਕੇ ਹੋ ਜਾਂ ਤੁਹਾਡੀ ਇੱਕ ਲੱਤ ਛੋਟੀ ਹੈ ਇੱਕ ਵੱਡੀ ਹੈ, ਜਾਂ ਤੁਹਾਡੀ ਇੱਕ ਬਾਂਹ ਛੋਟੀ ਹੈ ਇੱਕ ਬਾਂਹ ਵੱਡੀ ਹੈ। ਨਹੀਂ, ਇਹ ਵੀ ਨਹੀਂ ਕਿ ਤੁਸੀਂ ਕਹੋ ਮੇਰੀ ਇੱਕ ਅੱਖ ਪੂਰੀ ਖੁੱਲ੍ਹਦੀ ਹੈ, ਇੱਕ ਅੱਧੀ ਖੁੱਲ੍ਹਦੀ ਹੈ ਤੇ ਮੈਂ ਨਹੀਂ ਕਰ ਸਕਦਾ। ਭਾਈ ਤੂੰ ਕਰ ਸਕਦਾ। ਤੁਸੀਂ ਕਹੋ ਜੀ ਅੱਛਾ ਜਿੰਦੇ ਲਿਸਨਿੰਗ 'ਚ 9 ਬੈਂਡ ਆਏ ਨੇ ਤੇ ਉਹਦੇ ਫਿਰ ਕੰਨ ਵੀ ਤੇ ਹਾਥੀ ਵਰਗੇ ਹੋਣਗੇ ਤਾਂ ਕਰਕੇ ਉਹਦਾ 9 ਆਇਆ। ਹਾਂ, ਤੇ ਤੁਸੀਂ ਵੀ ਲਵਾ ਲਓ ਪਲਾਸਟਿਕ ਦੇ, ਹਾਂ ਹਾਥੀ ਦੇ, ਨਹੀਂ ਤੇ 2 ਜੁਰਾਬਾਂ ਪਾ ਲਓ ਕੰਨਾਂ 'ਤੇ ਤੇ ਇੰਜਨ ਕਰਦੇ ਰਿਹਾ ਕਰੋ, ਲੱਗ ਜਾਏਗਾ ਕਿ ਹਾਥੀ ਲੱਗ ਗਿਆ। ਤੇ ਜਿਹੜਾ ਪਾਣੀ ਭਰਨ ਵਾਲਾ ਪੈਪ ਹੁੰਦਾ ਉਹਨੂੰ ਇੱਥੋਂ ਦੰਦੀ ਮਾਰੋ, ਪੂਰਾ ਪੈਪ ਅੱਗੇ ਲਮਕ ਜਾਏਗਾ। ਲੋਕੀ ਕਹਾਂਗੇ ਲਓ ਜੀ ਇਹ ਹਾਥੀ ਆ ਗਿਆ। ਦੇਖੋ ਹਰ ਕੰਮ ਨੂੰ ਕਰਨ ਦੇ ਨਾ ਕੁਛ ਅਸੂਲ ਹੁੰਦੇ ਨੇ ਤੇ ਬਜਾਏ ਇਹਦੇ ਕਿ ਤੁਸੀਂ ਰੀਜ਼ਨਸ ਲੱਭੋ। ਰੀਜ਼ਨਸ ਕੀ ਹੁੰਦੀਆਂ? ਮੇਰੀ ਲਿਸਨਿੰਗ ਸਹੀ ਨਹੀਂ ਹੈ। ਠੀਕ ਹੈ, ਨਹੀਂ ਸਹੀ ਹੈ, ਉਹਨੂੰ ਸਹੀ ਕਰੋ। ਦੂਜੇ ਕੋਈ ਇਹੋ ਜਿਹੇ ਚਵਲ ਹੁੰਦੇ ਨੇ, ਕਹਿੰਦੇ ਨੇ ਲਿਸਨਿੰਗ ਸਹੀ ਨਹੀਂ ਹੈ ਤੇ ਮੈਂ ਸਹੀ ਕਰਨੀ ਵੀ ਨਹੀਂ ਹੈ। ਧਿਆਨ ਮੇਰਾ ਬਾਰ-ਬਾਰ ਬਾਹਰ ਜਾ ਰਿਹਾ, ਉੱਥੇ ਪਾਰਟੀ ਚੱਲ ਰਹੀ ਆ, ਆਹੋ ਇੱਥੋਂ ਨਜ਼ਾਰਾ ਹੋ ਰਿਹਾ ਪਾਰਟੀ ਦਾ ਤੇ ਤਾਂ ਵਾਸਤੇ ਮੈਂ ਬਾਹਰ ਵੇਖ ਰਿਹਾ। ਤੇ ਲਿਸਨਿੰਗ ਨੂੰ ਲੈ ਕੇ ਟਿਪ ਮੈਂ ਤੁਹਾਨੂੰ ਦੇਤੀ। ਮੀਡੀਆ ਦੀ ਜਿਹੜੀ ਤੁਹਾਡੀ ਲੈਂਗੁਏਜ ਹੈ, ਮੋਬਾਈਲ ਫੜੋ, ਮੈਸੇਜ ਕਰੋ, ਵਟਸਐਪ ਕਰੋ, ਯੂਟਿਊਬ ਨੂੰ ਫਰੋਲੋ। ਜੋ ਵੀ ਕਰਨਾ ਹੈ ਤੁਸੀਂ, ਜੋ ਵੀ ਵੇਖਣਾ ਹੈ, ਜੋ ਵੀ ਸੁਣਨਾ ਹੈ ਉਹ ਅੰਗਰੇਜ਼ੀ 'ਚ ਹੋਣਾ ਚਾਹੀਦਾ। 1 ਮਹੀਨੇ ਵਾਸਤੇ ਕਰ ਲਓ।
ਜੇ ਕੋਈ ਕੁੜੀ ਵੀ ਅਟਕਾਈ ਹੈ ਤੇ ਉਹਨੂੰ ਵੀ ਕਹੋ ਕਿ ਜਾਨੂ 1 ਮਹੀਨੇ ਵਾਸਤੇ ਮੇਰੇ ਨਾਲ ਤੂੰ ਅੰਗਰੇਜ਼ੀ ਬੋਲ ਲੈ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਨਾ ਫਿਰ ਉਰਦੂ ਹੀ ਬੋਲਿਆ ਕਰਾਂਗੇ। ਕਈ ਨਾ ਇਹੋ ਜਿਹੇ ਹੁੰਦੇ ਨੇ ਅਜੇ ਗੱਲਬਾਤ ਹੁੰਦੀ ਨਹੀਂ ਹੈ, ਜਵਾਕ ਵੀ ਕਰਕੇ ਬੈਠੇ ਹੁੰਦੇ ਨੇ ਸਾਡੇ ਬੱਚੇ ਵੀ ਅੰਗਰੇਜ਼ੀ ਬੋਲਣਗੇ। ਉਹ ਕੰਜਰਾ ਪਹਿਲੇ ਆਪ ਤੇ ਆਇਲਟਸ ਕਰ ਲੈ, ਬਾਅਦ 'ਚ ਬੱਚਿਆਂ ਤੱਕ ਵੀ ਜਾਏਂਗੇ, ਤੂੰ ਅੱਗੇ ਤੱਕ ਪਹੁੰਚੇ ਹੁੰਦੇ ਨੇ ਆ ਲਾਡੀਆਂ ਕਰਨੀਆਂ ਹੁੰਦੀਆਂ ਨੇ। ਸਾਡੇ ਪੰਜਾਬੀ ਲੋਕ ਤੇ ਉਂਝ ਹੀ ਪਿਆਰੇ ਵੀ ਬੜੇ ਨੇ, ਪਿਆਰ ਵੀ ਕਰਦੇ ਨੇ ਤੇ ਮਿਠਾਈਆਂ ਨੂੰ ਲੈ ਕੇ ਹੀ ਪਿਆਰ ਕਰਦੇ ਨੇ। ਹੈ ਜੇ ਕੁੜੀ ਚੰਗੀ ਲੱਗੇ ਤੇ ਆ ਕਿੰਨੀ ਸੋਹਣੀ ਹੈ ਤੂੰ ਜਲੇਬੀ ਦੀ ਤਰ੍ਹਾਂ। ਜਲੇਬੀ ਦਾ ਕੀ ਮਤਲਬ ਹੈ? ਫੱਫੇ ਕੁੱਟਣ। ਫੱਫੇ ਕੁੱਟਣ ਦਾ ਪਤਾ ਹੈ ਨਾ? ਆਹੋ ਜਲੇਬੀ ਮੇਰੀ ਜਲੇਬੀ। ਤੇ ਜਿਹੜੀ ਕੋਈ ਸਮਾਰਟ ਸਮੂਟ ਹੋਏ ਮੇਰੀ ਬਰਫੀ ਮੇਲਾ ਸੋਨਾ, ਬਰਫੀ ਬਣ ਗਈ, ਠੀਕ ਹੈ। ਤੇ ਜੇ ਕੋਈ ਗੋਲ ਮਟੋਲ ਹੋਏ ਤੇ ਉਹਨੂੰ ਮੇਲਾ ਲੱਡੂ। ਹਾਂ ਮਿਠਾਈਆਂ ਨੂੰ ਕਰਕੇ ਹੀ ਨਾ ਲਾਡ ਕਰ ਲੈਂਦੇ ਨੇ, ਮੇਲਾ ਲੱਡੂ, ਮੇਲਾ ਸੋਨਾ ਲੱਡੂ। ਹਾਂ ਤੇ ਜੇ ਉਸ ਤੋਂ ਬਾਅਦ ਜੇ ਕੋਈ ਥੋੜ੍ਹੀ ਜਿਹੀ ਲੱਗੇ ਉਹ ਜੀ ਫੱਫਾ ਕਰਨ ਵਾਲੀ, ਮੇਲਾ ਮੇਸੂ। ਕਦੀ ਕਿਸੇ ਨੂੰ ਮੇਸੂ ਬਣਾਤਾ, ਕਿਸੇ ਨੂੰ ਲੱਡੂ ਬਣਾਤਾ ਐਂਡ ਆਲ ਦੈਟ। ਜੋਕਸ ਅਸਾਈਡ, ਹੁਣ ਆਪਾਂ ਚੱਲਦੇ ਹਾਂ ਰੀਡਿੰਗ 'ਤੇ। ਰੀਡਿੰਗ 'ਚ ਸਭ ਤੋਂ ਪਹਿਲਾ ਪ੍ਰੋਬਲਮ ਇਹ ਆਉਂਦਾ ਕਿ ਜੋ ਤੁਸੀਂ ਪੜ੍ਹਦੇ ਹੋ ਤੁਹਾਨੂੰ ਸਮਝ ਹੀ ਨਹੀਂ ਆਉਂਦਾ, ਫਿਰ ਵੀ ਪੜ੍ਹੀ ਜਾਂਦੇ ਹੋ, ਇੱਦਾਂ ਪੜ੍ਹੀ ਜਾਂਦੇ ਹੋ ਜਿੱਦਾਂ ਨਾ ਮਤਲਬ ਪਤਾ ਨਹੀਂ ਕੀ ਤੁਹਾਨੂੰ ਸਾਰੀ ਸਮਝ ਆ ਰਹੀ ਹੈ, ਬੜੇ ਲਾਇਕ ਫਾਇਕ ਹੁੰਦੇ ਹੋ। ਹਾਂ ਕਈ ਲੋਕ ਨਾ ਐਨਕ ਲਾ ਕੇ ਇੰਝ ਲੱਗਦੇ ਨੇ ਡਾਕਟਰ ਨੇ। ਹਾਂ ਐਨਕ ਲਾ ਕੇ ਲੱਗਦੇ ਨੇ ਢੰਕਣਾ ਨੇ, ਤੇ ਐਨਕ ਲਗਾ ਕੇ ਲੱਗਦੇ ਨੇ ਡਾਕਟਰ। ਢੰਕਣਾ ਨਹੀਂ ਹੁੰਦਾ, ਢੰਕਣਾ ਢੱਕਣ ਨੂੰ ਆਪਾਂ ਕਹਿੰਦੇ ਹਾਂ। ਹਾਂ ਅੱਛਾ ਸੁਣੋ, ਰੀਡਿੰਗ ਨੂੰ ਲੈ ਕੇ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੇ ਤੁਸੀਂ ਪੈਸੇਜਿਸ ਨੂੰ ਪੜ੍ਹਨਾ ਹੈ, ਸਿਰਫ ਪੈਸੇਜਿਸ ਨੂੰ ਪੜ੍ਹਨਾ ਹੈ, ਆਪਣੀ ਅੰਡਰਸਟੈਂਡਿੰਗ ਨੂੰ ਇੰਪਰੂਵ ਕਰਨਾ ਹੈ। ਵੇਖਣਾ ਹੈ ਇਹ ਜਿਹੜਾ ਨਵਾਂ ਵਰਡ ਹੈ ਇਹਦਾ ਪੰਜਾਬੀ 'ਚ ਕੀ ਮਤਲਬ ਹੈ, ਇਹ ਜਿਹੜੀ ਨਵੀਂ ਫਰੇਜ਼ ਦਿੱਤੀ ਇਹਦਾ ਪੰਜਾਬੀ 'ਚ ਕੀ ਮਤਲਬ ਹੈ, ਇਹ ਜਿਹੜਾ ਗ੍ਰਾਮਰ ਸਟਰਕਚਰ ਹੈ ਇਹਨੂੰ ਆਪਾਂ ਪੰਜਾਬੀ 'ਚ ਕਿੱਦਾਂ ਕਹੀਦਾ ਹੈ, ਇਹ ਜਿਹੜਾ ਸੈਂਟੈਂਸ ਹੈ ਪੂਰਾ, ਇਹ ਜਿਹੜੀ ਫਰੇਜ਼ ਹੈ ਪੰਜਾਬੀ 'ਚ ਇਹਦਾ ਕੀ ਮਤਲਬ ਹੋਊਗਾ, ਠੀਕ ਹੈ। ਜਦੋਂ ਤੱਕ ਤੁਹਾਨੂੰ ਸਮਝ ਨਹੀਂ ਆਏਗੀ ਉਦੋਂ ਤੱਕ ਤੁਸੀਂ ਪੜ੍ਹਦੇ ਜਾਓਗੇ, ਛੱਡਦੇ ਜਾਓਗੇ, ਪੜ੍ਹਦੇ ਜਾਓਗੇ, ਛੱਡਦੇ ਜਾਓਗੇ, ਪੱਲੇ ਕੁਝ ਨਹੀਂ ਪਏਗਾ, ਦਿਮਾਗ ਤੁਹਾਡਾ ਫੇਰ ਵੀ ਖਾਲੀ ਖਾਲੀ ਰਹੇਗਾ, ਤੁਹਾਨੂੰ ਆਪ ਪਤਾ ਹੀ ਨਹੀਂ ਹੋਏਗਾ ਕਿ ਤੁਸੀਂ ਪੜ੍ਹ ਕੀ ਰਹੇ ਹੋ। ਤੇ ਸਭ ਤੋਂ ਪਹਿਲੇ ਫੋਕਸ ਕਰੋ ਆਪ ਦੀ ਰੀਡਿੰਗ ਕੰਪਰੀਹੈਂਸ਼ਨ 'ਚ। 100% ਨਹੀਂ ਮੈਂ ਕਹਿੰਦਾ, ਮੈਂ 100% ਨਹੀਂ ਕਹਿੰਦਾ, ਜੇ ਤੁਹਾਨੂੰ 60 to 70% ਵੀ ਸਮਝ ਆਉਣ ਲੱਗ ਜੇ ਜੋ ਤੁਸੀਂ ਪੜ੍ਹ ਰਹੇ ਹੋ ਤੇ ਤੁਹਾਡਾ 6-7 ਬੈਂਡ ਆਸਾਨੀ ਨਾਲ ਆ ਸਕਦਾ ਹੈ। ਇਹਨੂੰ ਸੀਰੀਅਸ ਲਵੋ ਤੇ ਆਪਦੇ ਮੋਬਾਈਲ ਨਾ ਲੱਚਰਪਨ ਕੱਢ ਕੇ ਨਾ ਮੋਬਾਈਲਾਂ 'ਚੋਂ ਆਪਣੇ, ਮੈਨੂੰ ਪਤਾ ਸਾਰਿਆਂ ਨੇ ਨਹੀਂ ਰੱਖਿਆ, ਸਿਰਫ ਚੰਦ ਲੋਕਾਂ ਨੇ ਲੱਚਰਪਨ ਰੱਖਿਆ, ਬਾਕੀਆਂ ਨੇ ਬਹੁਤ ਹੀ ਲੱਚਰਪਨ ਰੱਖਿਆ ਮੋਬਾਈਲ 'ਚ। ਓਕੇ ਤੇ ਉਹਨਾਂ ਚੀਜ਼ਾਂ ਨੂੰ ਸਾਈਡ 'ਤੇ ਰੱਖੋ, ਇੱਕ ਫੋਲਡਰ 'ਚ ਕਰਕੇ ਉਹਨੂੰ ਤਾਲਾ ਲਗਾ ਦਿਓ, ਠੀਕ ਹੈ। ਉਹਦੀ ਜਗ੍ਹਾ 'ਤੇ ਤੁਸੀਂ ਜਨਾਬ ਡਿਕਸ਼ਨਰੀਜ਼ ਕਰੋ, ਅੱਛੀ ਡਿਕਸ਼ਨਰੀਜ਼ ਜਿਹੜੀ ਤੁਹਾਨੂੰ ਪੰਜਾਬੀ 'ਚੋਂ ਯਾਨੀ ਇੰਗਲਿਸ਼ 'ਚੋਂ ਤੁਹਾਡੀ ਪੰਜਾਬੀ ਲੈਂਗੁਏਜ 'ਚ ਤੁਹਾਨੂੰ ਮਤਲਬ ਦੱਸਣ, ਜਾਂ ਇੰਗਲਿਸ਼ 'ਚੋਂ ਸਿੰਪਲ ਇੰਗਲਿਸ਼ 'ਚ ਤੁਹਾਨੂੰ ਮਤਲਬ ਦੱਸਣ ਕਿ ਕੀ ਹੈ। ਉਸ ਤੋਂ ਬਾਅਦ ਫਿਰ ਤੁਸੀਂ ਨਾਲ ਮੇਰੀ ਆਇਲਟਸ ਦੀ ਰੀਡਿੰਗ ਤੇ ਵੀਡੀਓ ਵੇਖੋ, ਵੀਡੀਓਜ਼ ਵੇਖਦਿਆਂ ਹੋਇਆਂ ਤੁਸੀਂ ਅੱਗੇ ਜਾਓ, ਪ੍ਰੈਕਟਿਸ ਟੈਸਟ ਸੋਲਵ ਕਰੋ ਤੇ ਕਰਦਿਆਂ ਤੁਹਾਡਾ ਮਸਲਾ ਹੱਲ ਹੋ ਜਾਊਗਾ। ਇਹ ਤੁਹਾਡੇ ਸਾਹਮਣੇ ਉਹ ਬੰਦਾ ਗੱਲ ਕਰ ਰਿਹਾ ਜਿਹੜਾ ਸਾਰੀ ਜ਼ਿੰਦਗੀ ਅੰਗਰੇਜ਼ੀ ਤੋਂ ਭੱਜਦਾ ਰਿਹਾ ਤੇ ਅੱਗੇ ਆ ਕੇ ਅੰਗਰੇਜ਼ੀ ਹੀ ਕੋਲ ਖਲੋ ਗਈ ਤੇ ਅੰਗਰੇਜ਼ੀ ਹੀ ਮੇਰੀ ਪਾਵਰ ਹੈ, ਜਿਹੜੀ ਵੀਕਨੈਸ ਸੀ ਉਹੀ ਮੇਰੀ ਪਾਵਰ ਬਣ ਗਈ। ਅੱਛਾ ਜੀ ਅੱਗੇ ਚੱਲਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਰਾਈਟਿੰਗ ਨੂੰ ਲੈ ਕੇ। ਰਾਈਟਿੰਗ 'ਚ ਸਭ ਤੋਂ ਵੱਡਾ ਪ੍ਰੋਬਲਮ ਹੈ ਤੁਹਾਡੇ ਸਪੈਲਿੰਗ ਹੀ ਨਹੀਂ ਰਲਦੇ, ਸਪੈਲਿੰਗ ਹੀ ਨਹੀਂ ਰਲਦੇ। ਜੋ ਵਰਡ ਲਿਖਣਾ ਚਾਹ ਰਹੇ ਹੋ ਵਰਡ ਕੁਝ ਹੋਰ, ਸਪੈਲਿੰਗ ਕੁਝ ਹੋਰ। ਹਾਂ ਸਪੈਲਿੰਗ ਆਪਣੇ ਸਭ ਤੋਂ ਪਹਿਲੇ ਠੀਕ ਕਰੋ। ਦੇਖੋ ਮੇਰੀ ਗੱਲ ਸੁਣੋ, ਜਿੰਨਾ ਕਿ ਤੁਹਾਨੂੰ ਬੈਂਡ ਚਾਹੀਦਾ ਨਾ ਤੁਹਾਨੂੰ ਜ਼ਿਆਦਾ ਨਹੀਂ ਚਾਹੀਦਾ। ਤੁਹਾਨੂੰ ਜਿੰਨਾ ਕਿ ਬੈਂਡ ਚਾਹੀਦਾ ਨਾ ਉਨੇ ਕੇ ਬੈਂਡ ਵਾਸਤੇ ਮਾੜੀ ਜੀ ਵੀ ਚੰਗੀ ਅੰਗਰੇਜ਼ੀ ਲਿਖਾਓਗੇ ਤੇ ਤੁਹਾਨੂੰ 6 ਬੈਂਡ ਲੱਭ ਹੀ ਜਾਏਗਾ। ਹੁਣ ਕਰਦੇ ਕੀ ਨੇ ਲੋਕੀ, ਮਗਰ ਪਏ ਰਹਿੰਦੇ ਨੇ, ਮੈਂ ਰੱਟਾ ਲਗਾਵਾਂਗਾ, ਮੈਂ ਇਹ ਟੈਂਪਲੇਟ ਯਾਦ ਕਰ ਲੈਣਾ, ਮੈਂ ਉਹ ਟੈਂਪਲੇਟ ਯਾਦ ਕਰ ਲੈਣਾ, ਇਹ ਕਿਸੇ ਨੇ ਮੈਨੂੰ ਐਸੇ ਦਿੱਤਾ ਜਿਹੜਾ ਮਰਜ਼ੀ ਟੌਪਿਕ ਆ ਜਾਏ ਇਹੀ ਲਿਖ ਕੇ ਆ ਜਾਈਂ ਤੇ ਤੇਰਾ ਇੰਨਾ ਬੈਂਡ ਆ ਜਾਏਗਾ। ਕੁਝ ਨਹੀਂ ਹੋਏਗਾ। ਕ੍ਰੈਮਡ ਆਨਸਰ ਜਿਹੜਾ ਨਾ ਉਹ ਤੁਹਾਡਾ ਬੈਂਡ ਸਕੋਰ ਘੱਟ ਕਰੇਗਾ, ਠੀਕ ਹੈ। ਸਭ ਤੋਂ ਪਹਿਲੇ ਕੰਮ ਕਰੋ ਆਪਣੀ ਅੰਗਰੇਜ਼ੀ ਬੇਸਿਕ ਜਿਹਨੂੰ ਆਪਾਂ ਕਹਿੰਦੇ ਨਾ 12 ਟੈਂਸਿਸ ਨੇ, ਉਹਨਾਂ 12 ਟੈਂਸਿਸ ਨੂੰ ਠੀਕ ਕਰ ਲਓ। ਪਤਾ ਹੋਣਾ ਚਾਹੀਦਾ ਕਿੱਥੇ ਇਹ 12 ਟੈਂਸਿਸ ਲੱਗਣੇ ਨੇ। ਤੇ ਵੈਸੇ ਵੀ ਰਾਈਟਿੰਗ 'ਚ ਤੁਹਾਡੇ 12 ਟੈਂਸਿਸ ਯੂਜ਼ ਨਹੀਂ ਹੁੰਦੇ, ਰਾਈਟਿੰਗ 'ਚ ਤੁਹਾਡੇ ਮਸਾਂ ਕਿਤੇ 4-5 ਟੈਂਸ ਯੂਜ਼ ਹੁੰਦੇ ਨੇ। ਪ੍ਰੈਜ਼ੈਂਟ ਸਿੰਪਲ ਮੇਨਲੀ ਤੁਹਾਡਾ ਐਸੇ ਪ੍ਰੈਜ਼ੈਂਟ 'ਚ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਪਾਸਟ ਸਿੰਪਲ ਜੇ ਤੁਸੀਂ ਪਾਸਟ ਦਾ ਕੋਈ ਵਾਕਿਆ ਕੋਟ ਕਰਨਾ ਹੈ, ਫਿਊਚਰ ਸਿੰਪਲ ਜੇ ਤੁਸੀਂ ਫਿਊਚਰ ਬਾਰੇ ਕੋਈ ਗੱਲਬਾਤ ਕਰਨੀ ਹੈ। ਇਸ ਤੋਂ ਬਾਅਦ ਆਉਂਦਾ ਹੈ ਜੀ ਪ੍ਰੈਜ਼ੈਂਟ ਪਰਫੈਕਟ। ਇਹ 4 ਟੈਂਸਿਸ ਨੇ, ਇਹਨਾਂ 4 ਟੈਂਸਿਸ ਦਾ ਐਕਟਿਵ ਵੌਇਸ, ਪੈਸਿਵ ਵੌਇਸ ਇਹ ਚੰਗੀ ਤਰ੍ਹਾਂ ਤੁਸੀਂ ਪ੍ਰਿਪੇਅਰ ਕਰ ਲਓ ਤੇ ਮਸਲਾ ਨਹੀਂ ਰਹੇਗਾ। ਇਹ 4 ਟੈਂਸਿਸ ਨੂੰ ਸਿੱਖਣ ਤੋਂ ਬਾਅਦ ਅਗਲਾ ਕੰਮ ਕੀ ਕਰਨਾ ਹੈ? ਅਗਲਾ ਕੰਮ ਆਪਾਂ ਇਹ ਕਰਨਾ ਹੈ ਹਾਊ ਟੂ ਮੇਕ ਕੰਪਾਊਂਡ ਸੈਂਟੈਂਸਿਸ। ਕੰਪਾਊਂਡ ਸੈਂਟੈਂਸ ਕਿੱਦਾਂ ਬਣਦੇ ਨੇ? ਇਹ ਮੋਟੀਆਂ ਚੀਜ਼ਾਂ ਨੇ, ਇਹ ਤੁਸੀਂ ਆਰਾਮ ਨਾਲ ਕੋਈ 3-4 ਹਫ਼ਤੇ ਲਗਾ ਕੇ ਨਾ ਇਹ ਚੀਜ਼ਾਂ ਸਹੀ ਕਰ ਸਕਦੇ ਹੋ। ਪਤਾ ਕੀ ਐਨਰਜੀਜ਼ ਤੇ ਤੁਹਾਡੀਆਂ ਜਾ ਰਹੀਆਂ ਨੇ, ਡਿਪੈਂਡ ਕਰਦਾ ਤੁਸੀਂ ਆਪਣੀ ਐਨਰਜੀ ਨੂੰ ਵੇਸਟ ਕਰ ਰਹੇ ਹੋ ਜਾਂ ਆਪਣੀ ਐਨਰਜੀ ਨੂੰ ਕ੍ਰੀਏਟਿਵਲੀ ਕਿਸੇ ਪਾਸੇ ਲਾ ਰਹੇ ਹੋ।
मतलब ये डिपेंड करता है, एनर्जीज तो लग ही रही ने, रट्टा लगाने च भी तो वाहवा एनर्जी चाहिए होंगी है, वो किहड़ा सौखा लग जाता है, ठीक है। तो तुसी अपने अकल नूं इस्तेमाल करदियां होइयां ये चीज़ां नूं सीख लो, कंपाउंड सेंटेंस सीख लो। इस तो बाद की करो, इस तो बाद तुसी जनाब आइल्स के जिहड़े सैंपल आंसर कैम्ब्रिज बुक के एंड ते दिते ने, जिहड़े 7 बैंडां वाले आंसर ने वो पढ़ने ने। 5 वाला आंसर नहीं पढ़ना भुल के भी, जे 5 वाला आंसर पढ़ के जाओगे तो उत्थे 3 बैंड आऊगा, 7 वाला पढ़ के जाओगे तो 5 5.5 आएगा, तो जे 7.5 वाला पढ़ोगे तो फिर किते जाके 6 बैंड आएगा, ठीक है। एंड ते जाके देखो टास्क 1 टास्क 2 दोवां दे सैंपल आंसर्स ने, जिहड़े चंगे चंगे आंसर्स ने वो पढ़ लो, कोई चंगी जी बुक पढ़ लो, रट्टा नहीं लगाना। जो थोड़ा नैचुरल स्टाइल है, आइडियाज़ तो ज़्यादा ना ऐसे राइटिंग च वो फोकस करते हैं लैंग्वेज ते, आइडियाज़ च घाटा वाधा हो जाए कबूल, लैंग्वेज च घाटा वाधा नहीं होना चाहिए, ठीक है। वो कहते हैं तलीम च कमी हो जाए, एजुकेशन च थोड़ी बहुत कमी हो जाए वो कबूल है, संस्कार जी तरबीयत है उनके च कमी नहीं होनी चाहिए, ठीक है। ये बहुत इंपॉर्टेंट चीज़ है। तो इस तरह तुम अपनी राइटिंग को ठीक कर लो, ठीक हो गया। राइटिंग के बारे में गलबात होगी ना, आप चलने स्पीकिंग की गल करने। स्पीकिंग च ना सब तो पहली गश्त यह पैंदी है, जो सोचते हैं ना पंजाबी सानू अंग्रेजी बोलनी पैनी है, जो यही होंगे ना सानू अंग्रेजी बोलनी पैनी, उत्थे नाल ही उन्होंने दंदल पै जाता है, फिर जुत्ती संगौनी पैंदी है, फिर दंदल सही हो जाता है। कई तो जुत्तियां दे भी गिज जाते हैं, इस जुत्ती नाल नहीं सही होएगा, दूजी लियाओ बो वाली, हाँ उनके नाल सही होएगा। फिर जुत्ती तो निकल के गल जुराबां ते आ जाती आ, आहो फिर किंदे बूटा गालां कटदा है। गल है वे स्पीकिंग च जे तुसी क्वेश्चन के मुताबिक जवाब दवोगे तो फिर ही तुहानू बैंड स्कोर मिलेगा। अच्छा स्पीकिंग च नहीं कि उन्होंने तुहानू बिठा लेना है कि आओ जी प्रोग्राम आप शुरू करने हैं, कौन बनेगा करोड़पति, ये अगला प्रश्न जिहड़ा अगला क्वेश्चन जिहड़ा 5 लाख रुपये का क्वेश्चन है, वो भाई तुहाडे कोलों तो 5 रुपये का क्वेश्चन उन्होंने पूछना है। की पूछना है? होम टाउन के बारे दसो। हुण वेखो इन्ना भी बंदा नहीं रहा कि आपदे होम टाउन के बारे च गल ना कर सके, ठीक है। तो मैं फिर कह रहा स्पीकिंग च उन्होंने यह नहीं वेखना कि तुसी मतलब आइडियाज़ की प्रेजेंट कर रहे हो। स्पीकिंग च उन्होंने वेखना है कि लैंग्वेज तुहाडी किद्दां दी है। क्यू कार्ड नूं लैके जे कोई तुहाडा सब पॉइंट रह भी जाएगा तो कोई गल नहीं, उन्होंने यह वेखना है कि ओवरऑल किद्दां दा बोल रहा है। इनका मतलब नहीं कि रट्टे लगा लो, रट्टे लगाओगे तो स्पीकिंग च तुहाडा बैंड स्कोर बहुत डाउन हो जाएगा। तो स्पीकिंग नूं लैके मैं यही कहांगा पार्ट 1 च 4 तो 5 जुमलियां दा आंसर, ये जुमले कंपाउंड होने चाहिए ने, ठीक है। जे नहीं पता कंपाउंड की होंदा जाके सीख लो, होर भी तो कई गल्लां सीखियां ही सी ने जी, हाँ 11 बेलियां ने सिखाइयां या तुसीं आप सीख लईयां, ठीक है। तो ये तुसीं सीख लो। अच्छा पार्ट 2 च जिहड़े क्यू कार्ड्स ने वो देख लो क्यू कार्ड मेन की है, फिर उस क्यू कार्ड ते तुसीं जनाब कोशिश है करो कि 1 तो 1.5 मिनट तक रेगुलर बोलो। यू नीड टू गो ऑन फॉर 1 मिनट टू 1.5 मिनट, प्रैक्टिस करो। यार मेरी गल सुनो, ज़्यादा तो ज़्यादा देखो तुसी 16 साल लगाए किसी ने पढ़न ते, किसी ने 12 साल लगाए, किसी ने 14 साल लगाए, वो भी तो काम कीता ना। हुण आयल्स नूं लैके जे 1.5-2 महीनिਆਂ 'ਚ ਤੁਹਾਡਾ ਕੰਮ ਸਰ ਜਾਂਦਾ ਹੈ, ਮਿਹਨਤ ਕਰਕੇ 1.5-2 ਮਹੀਨਿਆਂ ਦੀ, ਬਾਕੀ ਸਾਰੀਆਂ ਕੰਮਾਂ ਨੂੰ ਛੱਡ ਦਿਓ, ਚਵਲ ਪੁਣੇ ਛੱਡ ਦਿਓ, ਸਾਰੀਆਂ ਹੋਰ ਜੋ ਵੀ ਤੁਸੀਂ ਕਰਤੂਤਾਂ ਘੋਲਦੇ ਹੋ ਉਹ ਵੀ ਛੱਡ ਦਿਓ। 1.5-2 ਮਹੀਨਾ ਆਇਲਸ ਨੂੰ ਲੈ ਕੇ ਜੇ ਤੁਸੀਂ ਸੀਰੀਅਸ ਹੋ ਜਾਓ ਤੇ ਇਸ ਤੋਂ ਬਾਅਦ ਦੇਖਿਓ ਤੁਸੀਂ ਕੀ ਹੁੰਦਾ। ਅਗਲੇ 5-6 ਮਹੀਨਿਆਂ ਤੋਂ ਬਾਅਦ ਤੁਹਾਡੀ ਲਾਈਫ ਚੇਂਜ ਹੋ ਸਕਦੀ ਹੈ। ਤੇ ਬਾਅਦ ਸਾਡੇ 'ਚ ਵੈਸੇ ਉਹਨਾਂ ਨੇ ਫੈਸਲਾ ਕੀਤਾ ਕਿ नहीं भी असी धक्के खाने ने, असी जुत्तियां ही खानियां तां ही साडी भुख मिटूगी। जे सानू कोई रोटी खवाए, जे सानू कोई बर्गर खवाए तो सानू मासा फर्क नहीं पैंदा। जदों तक रज के जुत्तियां ना खाइए तो फिर खांदे रहो, धक्के खाओ, जुत्तियां खाओ, ठुड्डे खाओ तो अपनी जिंदगी नू फुटबॉल बना लो। फिर जिथे भी जाओगे उत्थों ठुड्डा पिया उधर चले गए, उत्थों ठुड्डा पिया उत्ते चले गए। मर्जी थोड़ी है, जो करना है करो। ऑल द बेस्ट, थैंक यू वेरी मच। इस तो अलावा मैं आयल्स ऑनलाइन भी पढ़ाना है ऑल ओवर द वर्ल्ड। जे कोई ऑनलाइन पढ़ना चाहे मैं आयल्स की ऑन कैंपस ट्रेनिंग भी देना है। जे कोई ऑन कैंपस आके पढ़ना चाहे लाहौर से मैं पढ़ाना है तो व्हाट्सएप का नंबर दिता है, तो तुम मेरे नाल राबता कर सकते हो। ऑल द बेस्ट। असद याकूब विशेज़ यू बेस्ट ऑफ लक। यार मैं फिर है कहांगा, ए वेखो मैं थोड़े सामने बैठा है, खलोता है, अपना कुछ कर लो। अपना जे कर लोगे कुछ तो अगलियां का भी कुछ हो जाऊगा, नहीं तो फिर थोड़ी मर्जी है। जिथे तुसी रुलन दे हो उत्थे थोड़े जवाक भी रुलन दे होणगे, ठीक है। फिर कहेंगे पापा गली च आया पूड़ा वेचन दिया, सेवियां वेचन दिया, मैं लैनी है। फिर बच्चे की करेंगे, सुक्कियां रोटियां दे के चीज़ां खा लैणगे तो तुसी जनाब टाली थले मंजी ला के बैठे होवोगे। अचानक कोई आएगा थोड़ी मंजी उल्टा देगा, कहेगा तेनू वेले नू काम नहीं। जे बंदा काम नहीं ना करता उनकी इज्जत भी नहीं होंदी। जिहड़ा काम करदा उन्होंने रोटी वध मिलती है। मेरे एक दोस्त सी, 2 यार ना, उन्हां चों एक दा काम बहुत चंगा सी, दूजे दा काम माड़ा सी। रोटी मिलती सी जिंदा काम चंगा सी उन्होंने रोटी वध मिलती सी, ते जिंदा काम थोड़ा जिहा माड़ा सी उन्होंने रोटी घट मिलती सी। एक दिन उन्होंने कहा ऐ की गल है, मैनू रोटी एक होर भी दवो। उन्होंने कहा तू जिन्ना के काम करना है ना उन्नी के तेनू रोटी मिल जाती है, फिर इज्जत भी उन्नी की होंदी है। तो हुण तुहाडी मर्जी है, जे बाहर जाओगे डॉलर ले आओगे, नाइकियां पा के आओगे जनाब,
ਐਡੀਡਾਸ ਤੇ ਤੁਹਾਡੀਆਂ ਜੁੱਤੀਆਂ ਹੋਣਗੀਆਂ ਤੇ ਫਿਰ ਤੁਹਾਨੂੰ ਲੈਲਨ ਦੀਆਂ ਜੁੱਤੀਆਂ ਥੋੜੀ ਕੋਈ ਮਾਰੇਗਾ, ਲੈਲਨ ਦੀਆਂ ਜੁੱਤੀਆਂ ਉਹਨੂੰ ਪੈਂਦੀਆਂ ਜਿਹਦੇ 'ਚ ਪੈਰਾਂ 'ਚ ਜੁੱਤੀਆਂ ਨਹੀਂ ਹੁੰਦੀਆਂ, ਤੇ ਬਾਕੀ ਜਿਹੜੇ ਨੇ ਉਹਨਾਂ ਨੂੰ ਵਧੀਆ ਚੀਜ਼ ਲੱਭਦੀ ਹੈ। ਤੁਹਾਨੂੰ ਤੁਹਾਡੀ ਆਪਣੀ ਮਰਜ਼ੀ ਹੈ, ਜੋ ਕਰਨਾ ਹੈ ਕਰੋ। ਜ਼ਿੰਦਗੀ ਤੋਂ ਰੱਬ ਨੇ ਤੁਹਾਨੂੰ ਜ਼ਿੰਦਗੀ ਦੇ ਦਿੱਤੀ ਹੈ, ਉਹਨੂੰ ਚੰਗੀ ਤਰ੍ਹਾਂ ਗੁਜ਼ਾਰ ਕੇ ਜਾਓਗੇ ਤਾਂ ਵੀ ਠੀਕ ਹੈ, ਜੇ ਇੰਜ ਕਰਕੇ ਜਾਓਗੇ ਤਾਂ ਵੀ ਠੀਕ ਹੈ, ਤੁਹਾਡੀ ਆਪਣੀ ਮਰਜ਼ੀ। ਆਲ ਦ ਬੈਸਟ, ਟੇਕ ਕੇਅਰ, ਅੱਲਾ ਹਾਫਿਜ਼ ਐਂਡ ਗੁੱਡ ਲੱਕ।